आखिर की जरूरत पैगी होनी। कहते ना झंझोर जाता मन, उमें ही हो गया। मैं हूँ बेबे ना गलबात करनी, बेबे ने थोड़ा जहा उच्चा सुनता है तो फिर भी आप कुछ मसीह मनाया। कहते मैं नहीं करनी गलबात, पर मैं मसीह मनाया कि नहीं बेबे गल करनी है। सौ रुपया किराया लगता, टुरिया जाता नहीं। मैं कई बार लिमका देके जाता सी ना, मैं कभी ना देके जाया कर, मेरे को होंदे है पैसे। बेबे चप्पलां किन्ने दियां? 50। 50 रुपए दी। रखड़ी किन्ने दी बेचते हो? 10 रुपए। एक मुंडा सी कहना तो एक्सपायर हो गया, उल्टियां ही आईया बस। अच्छा बस। खुशबू शर्मा दर्शको, अक्सर इदा हुंदा है कि असीं राह तो जा रहे हुंदे आ ना, ते साडे तो ना चाहते हुए भी ना कुछ चीज़ां इग्नोर हो जांदियां। यानी कि एक्टिवा बाइक ते असीं जा रहे हैं, कार च जा रहे, किद्दां भी जा रहे हैं, कुछ लोग रस्ते च मिलते हैं जिन्हों हों कि रोक के गलबात करके वेखिए कि आखिर उन्होंने एड्डी उम्र के काम करने की जरूरत की पैगी। तो अक्सर आप जल्दी होंने तो इग्नोर भी करके निकल जाने, पर समा होवे तो आप रुक के गल करते हैं। इदा ही मेरे एक वीर ने मैनू दस्सिया कि इदा बेबे बैठ दे दीदी जाके आयो, तो मैं पहुंची हाँ इतने गलबात की, तो मन बहुत उदास होया कि आखिर की जरूरत पैगी होनी। कहते ना झंझोर जाता मन, उमें ही हो गया। मैं हूँ बेबे ना गलबात करनी, बेबे ने थोड़ा जहा उच्चा सुनता है तो फिर भी आप कुछ मसीह मनाया। कहते मैं नहीं करनी गलबात, पर मैं मसीह मनाया कि नहीं बेबे गल करनी है। सत श्री अकाल बेबे, की हाल चाल? अच्छा बड़े। ओ बेबे नहीं, एक बार मैं पहला आई सी ना गल कर, मेरे ना क्यों नहीं करनी? सेहत किवें आ? सेहत ठीक है? सेहत ठीक है? ठीक है। रोटी खाने टाइम से? मिल जाती है। मिल जाती है? किवें मिलती है? मिल जाती है। गुस्सा नहीं होना बेबे? लोग जे छड़दे ने। दर्शकों तुहानू दस्सदी हां, सामने एक दुकान है, कैमरामैन दिखान कि वह दुकान के जिहड़े भी मालिक ने वह इत्थे बेबे नू रोटी दिंदे ने। अच्छा पहला मैं तुहानू दरेसी देखिया सीगा, दरेसी लांदे सी ना, हुण नहीं लांदे? उत्थे 100 रुपया किराया लगता। हाँ टुरिया जांदा नहीं। अच्छा इत्थे कित्थे रहिंदे हो? कोल ही रहिंदे हो? हाँ। पैदल आने फिर? हूँ तो अच्छा ही। अच्छा रक्षा अगे करते सी, हूँ नहीं कर। अच्छा उम्र ज़्यादा हो गई है। कितनी उम्र है? 80 साल। 80 साल बेबे पैदल आने फिर? उरे पैदल कितने आया जाता है? फिर कितना आने? रिक्शा? रिक्शा वाला भी पैसे लगा, 20-20 रुपये लगे पैसे तो लगनी हो। फिर 20 रुपये? अच्छा कमाई हो जाती बेबे उरे? हाँ कमाई हो जाती है। मैं कोई रोज जानी हाँ, कभी होया सौदा लै। अच्छा तो दर्शको इतने दस दिन समान की रखड़िया ने, एक तो रखड़िया लाइया बेबे ने, तो लाइया चप्पल। बेबे चप्पल किन्ने दया? 50 रुपये। 50 रुपये दी। रखड़ी किन्ने दी बेचते हो? 10 रुपये। अच्छे मन ना गल करनी, रखड़िया बिक जानी हूँ सारिया? सारिया रखड़िया बिक जानी हूँ? सारिया। अच्छा भाजी आए ने, एक मिल लगता है जानते ने। सत श्री अकाल वीर जी, की कह रहे हो? माता नु लोड़ नहीं, टाइम पास करी, मांग के नहीं खा रही है। हां हां मैं वही कहना कि मेहनत कर रहे, इतनी उम्र हो गई है, मुंडा है नहीं? कहंदे मैं कई बार लिमका देके जांदा सी ना, मैं कभी ना देके जाया कर, मेरे को होंदे है पैसे। अच्छा हां कल्ले रहंदे है ना? हां जी, एक मुंडा सी कहना तो एक्सपायर हो गया। ਕੱਲੇ ਰਹਿੰਦੇ ਆ, ਇੱਧਰ ਹੀ ਰਹਿੰਦੇ ਸਾਡੇ ਘਰ ਤੋਂ ਰਹਿੰਦੇ। ਠੀਕ ਹੈ, ਮੈਂ ਕਹਿੰਦੀ ਜੇ ਰਾਹ ਜਾਂਦੇ ਜਿਵੇਂ ਤੁਸੀਂ ਦੱਸਿਆ, ਜਾਂ ਸਾਹਮਣੇ ਵਾਲੇ ਨੇ ਜਿਹੜੇ ਇੱਦਾਂ ਦੇ ਲੋਕ ਹੋਣ, ਫਿਰ ਤਾਂ ਇਹਨਾਂ ਦਾ ਜੀਵਨ ਸਵਰ ਹੀ ਜਾਵੇ ਨਾ। ਮੰਗ ਕੇ ਖਾਂਦੇ ਹੀ ਨਹੀਂ ਜੀ। ਮੈਂ ਕਿੰਨੀ ਵਾਰੀ ਕੋਸ਼ਿਸ਼ ਕਰਦਾ, ਮੈਂ ਕਿਹਾ ਨਿਮਕਾ ਪੀ ਲਿਆ ਕਰੋ, ਪਾਣੀ ਦੀ ਬੋਤਲ ਵਗੈਰਾ, ਨਹੀਂ ਪਹਿਲਾਂ ਇੱਕ ਦੋ ਵਾਰੀ ਧੱਕੇ ਨਾਲ ਦੇ ਕੇ ਜਾਂਦਾ ਰਿਹਾ, ਪਰ ਨਹੀਂ ਕਹਿੰਦੇ ਜੋ ਚਲੋ ਇਹ ਆਪਣੀ ਕੰਮ ਕਰਕੇ ਹੀ ਖਾਣਾ। ਹਾਂ ਬਹੁਤ ਬਹੁਤ ਧੰਨਵਾਦ। ਤਾਂ ਦੇਖ ਲਓ ਆਪਣੇ ਆਪਣੀ ਕਮਾਈ ਦੇ ਨਾਲ ਹੀ ਬੇਬੇ ਕਹਿੰਦੀ ਮੈਂ ਗੁਜ਼ਾਰਾ ਕਰਨਾ, ਕਿਸੇ ਤੋਂ ਮੰਗ ਕੇ ਨਹੀਂ ਖਾਣਾ।
बेबे मैं दो गल्ला करनी है फिर मैं रख देना है। दो गल्ला करनी है फिर रख देना, ठीक है। बेबे नाम की है? नाम तो दस्या नहीं, नाम की है दस दसो। छठ पर नहीं नहीं असी तो गल करनी है। नाम की है बेबे? नाम की है तुम्हारा? शकुंतला। अरे हो, नाम तो बड़ा सोहना। पौके को आंदा नहीं है एवं ने? नहीं नहीं बेबे आंदे है सारे। कई बड़ी आंदे लोकी ले जाते हैं, पौके को आंदा ही नहीं। नहीं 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 दर्शको, जे तुसी किसी नु वादा कर दियो ना कि असी तुहाडी जिम्मेवारी चकदे या तुहाडा साथ देने, कुछ चाहिदा होवे जरूरत होवे दसियो, तो इहनी कि एक बार लई करो ये सब, दोबारा भी तुहानू उत्थे आउणा चाहिदा कोई तुहाडी उडीक करदा हुंदा। जिवें बेबे हुण गल करन तो कतरा रहे कि मैं गल नहीं करनी, छड्ड परा। क्यों? क्योंकि धोखे कहिंदे ना जिहनू उह मिले होए ने कि लोक कह जांदे पर आंदे नहीं हैगे। बेबे 10 रुपए दी रखड़ी ते होर की समान वेचदे हो? ਹੋਰ ਕੁਛ ਵੀ ਨਹੀਂ ਅਜੇ ਤਾਂ। ਚੱਪਲਾਂ ਤੇ ਆਹੀ ਤੇ ਰੋਟੀ? ਰੋਟੀ ਤਾਂ ਹੈ ਨਹੀਂ, ਬੋਤਲ ਦਿਖ ਰਹੀ ਪਾਣੀ ਦੀ। ਮੈਂ ਤੈਨੂੰ ਦੱਸਿਆ ਤਾਂ ਹੈ ਲੋਕੀ ਰੋਟੀ ਦੇ ਛੱਡਦੇ ਨੇ। ਦੇ ਛੱਡਦੇ ਨੇ? ਹਾਂ। ਚਾਹ ਵੀ? ਚਾਹ ਵੀ ਸਾਰਾ ਕੁਛ ਦੇ ਛੱਡਦੇ ਨੇ। ਅੱਛਾ ਫੁਲਕੇ ਬੇਬੇ ਕਹਿੰਦੇ ਮੈਂ ਇੱਕ ਹੀ ਖਾਂਦੀ ਹਾਂ, ਹੈਨਾ? ਹਾਂ ਇੱਕ ਹੀ ਫੁਲਕਾ। ਅੱਛਾ ਮੁੰਡੇ ਨੂੰ ਕੀ ਹੋਇਆ ਸੀ? ਜੋ ਕੁਛ ਹੈ ਠੀਕ ਹੈ, ਉਹ ਰੱਬ ਦੇ ਨਾਲ ਹੈ। ਬੇਬੇ ਮੁੰਡੇ ਨੂੰ ਕੀ ਹੋਇਆ ਸੀ? ਉਲਟੀਆਂ ਹੀ ਆਈਆਂ ਬਸ। ਅੱਛਾ ਛੋਟਾ ਸੀ ਕਿ ਕਿੰਨੀ ਉਮਰ ਸੀ ਉਹਦੀ? 40 ਸਾਲ। 40 ਸਾਲ ਸੀ। ਵਿਆਹਿਆ ਸੀ? ਨਾ। ਹੁਣ ਬੇਬੇ ਇਕੱਲੀ ਰਹਿੰਦੀ ਆ ਫਿਰ ਘਰ 'ਚ? ਹਾਂ ਇਕੱਲੇ। ਅਤੇ ਆਪਣਾ ਮਕਾਨ ਆ? ਕਿਰਾਏ 'ਤੇ ਵੇ 1500 ਰੁਪਇਆ ਕਿਰਾਇਆ, ਪੈਨਸ਼ਨ ਦਾ ਆਉਂਦਾ ਹੈ। ਅੱਛਾ ਪੈਨਸ਼ਨ ਆਉਂਦੀ ਹੈ? ਹਾਂ ਉਹ ਕਿਰਾਇਆ ਦੇ ਛੱਡਣੀ। ਅੱਛਾ ਦਰਸ਼ਕੋ, ਯਾਨੀ ਪੈਨਸ਼ਨ ਜਿਹੜੀ ਆਉਂਦੀ ਉਹ ਸਾਰੀ ਕਿਰਾਏ 'ਚ ਜਾਂਦੀ ਹੈ। ਮੈਂ ਕਹਿੰਦੀ ਹਾਂ ਕਿ ਇੱਥੇ ਮਾਲਕ ਮਕਾਨ ਨੂੰ ਵੀ ਕੁਝ ਚਾਹੀਦਾ ਕਿ ਅਗਰ ਬੁੱਢੀ ਇੱਕ ਮਾਤਾ ਹੈ ਉਹ ਤੁਹਾਡੇ ਕੋਲ ਰਹਿ ਰਹੀ ਹੈ ਅਤੇ ਉਹਦਾ ਕੋਈ ਵੀ ਨਹੀਂ ਆ ਤਾਂ ਉਹਦੇ ਤੋਂ ਵੀ ਤੁਸੀਂ ਕਿਰਾਇਆ ਲੈ ਰਹੇ ਹੋ, ਪਰ ਕੀ ਪਤਾ ਅਗਲੇ ਦੀ ਵੀ ਕੋਈ ਮਜਬੂਰੀ ਹੋਵੇ, ਆਪਾਂ ਕੁਝ ਕਹਿ ਨਹੀਂ ਸਕਦੇ। ਪਰ ਐਸੀਆਂ ਰੂਹਾਂ ਜਿਹੜੀਆਂ ਤੁਹਾਨੂੰ ਰਾਹ 'ਚ ਮਿਲਦੀਆਂ ਨੇ ਉਹਨਾਂ ਦਾ, ਉਹਨਾਂ ਕੋਲ 2 ਮਿੰਟ ਬਹਿ ਕੇ ਨਾ ਉਹਨਾਂ ਕੋਲ ਚੰਗੀਆਂ ਗੱਲਾਂ ਕਰਕੇ ਉਹਨਾਂ ਦੇ ਕਹਿੰਦੇ ਨਾ ਦਿਲ ਨੂੰ ਸਕੂਨ ਮਿਲੂਗਾ ਜੇ ਤੁਸੀਂ ਉਹਨਾਂ ਕੋਲ 2 ਮਿੰਟ ਬੈਠੋਗੇ, ਕਿਉਂਕਿ ਇਕੱਲੇ ਬੈਠੇ ਰਹਿੰਦੇ ਆ। ਅਤੇ ਮੈਨੂੰ ਜਿੰਨੀ ਦੇਰ ਹੋ ਗਈ ਨਾ ਬੈਠੇ ਉਰੇ, ਐਡੇ ਕੁ ਮੱਛਰ ਲੜ ਰਹੇ ਨੇ ਨਾ, ਇੱਕ ਕੈਮਰਾਮੈਨ ਨੂੰ ਕਹੂੰਗੀ ਆਹ ਚੀਜ਼ ਵੀ ਦਿਖਾਉਣ, ਆਹ ਮੱਛਰ ਮਰੇ ਹੋਏ ਨੇ ਇੰਨੇ ਸਾਰੇ, ਅਤੇ ਆਹ ਕਿੰਨੀ ਪਤਲੀ ਚੁੰਨੀ ਵਿਛਾਈ ਹੈ ਨਾ ਕਿ ਇੱਕ ਚਾਦਰ, ਯਾਨੀ ਚੁੰਨੀ ਵਿਛਾ ਕੇ ਬੇਬੇ ਇੱਥੇ ਬੈਠ ਰਹੀ। ਬੇਬੇ ਕਿੰਨੇ ਵਜੇ ਆਉਂਦੇ ਹੋ, ਕਿੰਨੇ ਵਜੇ ਜਾਂਦੇ ਹੋ? 5 ਵਜੇ, ਮੇਰਾ ਪਤਾ ਕੋਲ ਹੀ ਆਉਂਦਾ। ਅੱਛਾ ਕਦੀ ਛੇਤੀ ਆ ਜਾਂਦੀ ਕਦੀ ਜੇ ਨਾਲ। ਅੱਛਾ ਅੱਛਾ ਅੱਛਾ, ਹੋਰ ਕੋਈ ਬੇਬੇ ਜ਼ਰੂਰਤ ਹੈ, ਕੋਈ ਲੋੜ ਹੈ ਤੁਹਾਨੂੰ? ਨਾ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਉਹ ਭਾਅ ਜੀ ਦੱਸ ਰਹੇ ਸੀ, ਕਹਿੰਦੇ ਅਸੀਂ ਕੁਛ ਦੇ ਕੇ ਜਾਈਏ ਬੇਬੇ ਲੈਂਦੀ ਨਹੀਂ ਹੈ। ਹੈ ਬੇਬੇ ਕਹਿੰਦੇ ਕੁਛ ਲੈਂਦੀ ਨਹੀਂ ਹੈ ਲੋਕਾਂ ਤੋਂ, ਹੈ ਜੇ ਕੋਈ ਲਿਮਕਾ ਦੇ ਕੇ ਜਾਂਦਾ ਨਹੀਂ ਲੈਂਦੇ ਹੋ? ਪੈਸੇ ਹੁੰਦੇ ਆ ਕੋਲ? ਪੈਸੇ ਤਾਂ ਕਦੀ ਕੋਈ ਦੇ ਜਾਂਦਾ ਹੈ, ਕੁਛ ਸੌ ਕਦੀ 50 ਕਦੀ। ਅੱਛਾ ਮੰਗ ਕੇ ਨਹੀਂ ਖਾਣਾ ਨਾ, ਮਿਹਨਤ ਕਰਕੇ ਖਾਣਾ। ਮੈਂ ਮੰਗਦੀ ਕਿਸੇ ਕੋ? ਹਾਂ ਹਾਂ ਮਿਹਨਤ ਕਰਨੀ ਹੈ ਆਪਣੇ ਆਪ, ਜਿਹੜਾ ਦਿੰਦਾ ਦੇਵੇ। ਠੀਕ ਹੈ ਠੀਕ ਹੈ ਠੀਕ ਹੈ, ਚਲੋ ਬੇਬੇ ਧਿਆਨ ਰੱਖਿਓ, ਠੀਕ ਹੈ? ਹਾਂ ਗੁੱਸਾ ਨਹੀਂ ਕਰਨਾ, ਧਿਆਨ ਰੱਖਣਾ। ਨਹੀਂ ਨਹੀਂ ਗੁੱਸਾ ਕਰਦਾ। ਦਰਸ਼ਕੋ ਉਮੀਦ ਕਰਦੀ ਹਾਂ ਵੀਡੀਓ ਚੰਗੀ ਲੱਗੀ ਹੋਏਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲੋਕੇਸ਼ਨ ਤੁਹਾਨੂੰ ਸਮਝਾਉਣਾ ਚਾਹਾਂਗੀ ਕਿ ਜੇ ਤੁਸੀਂ ਇੱਥੇ ਆਉਣਾ ਚਾਹੁੰਦੇ ਹੋ, ਜੇ ਤੁਹਾਡੀ ਵੀਡੀਓ ਨੂੰ ਦੇਖ ਕੇ ਥੋੜ੍ਹਾ ਜਿਹਾ ਵੀ ਅੰਦਰ ਕੁਛ ਜਾਗ ਗਿਆ ਨਾ, ਤਾਂ ਇੱਥੇ ਜ਼ਰੂਰ ਪਹੁੰਚ ਕੇ ਬੇਬੇ ਤੋਂ ਸਮਾਨ ਲੈ ਕੇ ਜਾਇਓ। ਬੇਬੇ ਕਹਿੰਦੇ ਮੈਂ ਉੱਦਾਂ ਪੈਸੇ ਵੀ ਨਹੀਂ ਲੈਂਦੀ, ਮੰਗਦੀ ਨਹੀਂ ਹਾਂ, ਜੇ ਕੋਈ ਦੇ ਜਾਂਦਾ ਤਾਂ ਫਿਰ ਲੈ ਲੈਂਦੀ ਹਾਂ। ਅਤੇ ਇੱਧਰੋਂ ਇੱਕ ਉਹ ਢਾਬਾ, ਉਹ ਵੀ ਵੀਰ ਜੀ ਕਹਿੰਦੇ ਕਿ ਦੇ ਦਿੰਦੇ ਅਸੀਂ ਦਾਲ ਫੁਲਕਾ, ਕਿੰਨਾ ਕੁ ਖਾਣਾ ਹੁੰਦਾ। ਅਤੇ ਇੱਦਾਂ ਦੀਆਂ ਰੂਹਾਂ ਦੀ ਮਦਦ ਜ਼ਰੂਰ ਕਰਿਆ ਕਰੋ, ਰਸਤੇ 'ਚ ਰੁਕ ਕੇ 5 ਮਿੰਟ ਉਹਨਾਂ ਲਈ ਕੱਢ ਕੇ ਹੈ ਨਾ ਗੱਲਬਾਤ ਕਰਕੇ ਫਿਰ ਜਾਇਆ ਕਰੋ। ਸਿਵਲ ਸਿਟੀ ਤੁਸੀਂ ਸੁਣਿਆ ਹੋਏਗਾ, ਚੰਦਰ ਨਗਰ ਦਾ ਇਲਾਕਾ ਜਿਹੜਾ ਹੈਬੋਵਾਲ ਦੀ ਬੈਕ ਸਾਈਡ ਨੂੰ ਪੈਂਦਾ, ਯਾਨੀ ਸਿਵਲ ਸਿਟੀ। ਇੱਥੇ ਇੱਕ ਠੇਕਾ ਅਤੇ ਠੇਕੇ ਤੋਂ ਅੱਗੇ ਮੋਦੀ ਦਵਾਖਾਨਾ, ਯਾਨੀ ਤੁਹਾਨੂੰ ਸਮਝ ਲੱਗੀ ਹੋਏਗੀ ਜੇ ਇੱਧਰ ਦੇ ਆਸ ਪਾਸ ਦੇ ਹੋ ਤੁਸੀਂ ਵੀਡੀਓ ਦੇਖ ਰਹੇ ਹੋ, ਤਾਂ ਬੇਬੇ ਨੂੰ ਜ਼ਰੂਰ ਮਿਲ ਕੇ ਜਾਇਓ। ਇੱਥੇ ਰੱਖੜੀ ਆਉਣ ਵਾਲੀ ਹੈ ਅਤੇ ਰੱਖੜੀ ਦਾ ਤਿਉਹਾਰ ਆਉਣ ਲੱਗਿਆ, ਅਤੇ ਰੱਖੜੀ ਖਰੀਦ ਕੇ ਜ਼ਰੂਰ ਜਾਇਓ। 10 ਰੁਪਏ ਦੀ ਰੱਖੜੀ ਹੈ, ਚਾਹੇ ਤੁਸੀਂ ਉਹ ਖਰੀਦ ਕੇ ਧਾਗੇ ਵਜੋਂ ਯੂਜ਼ ਕਰੋ, ਹੈ ਨਾ। ਚੱਪਲਾਂ ਵੀ ਲਗਾਈਆਂ ਨੇ ਆਪਾਂ, ਘਰ ਪਾਉਣ ਨੂੰ ਲੈ ਕੇ ਜਾ ਸਕਦੇ ਹਾਂ, 50 ਰੁਪਏ ਦੀ ਚੱਪਲ ਆ ਬੇਬੇ ਦੀ, ਆਪਾਂ ਇਸ ਤਰ੍ਹਾਂ ਮਦਦ ਕਰ ਸਕਦੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਇਸੇ ਨਾਲ ਬਣੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਧੰਨਵਾਦ।